So guys, we're here today for a super special jam session with a super special chef. This is the first time I'm considering myself really lucky to be enjoying his food. I've heard a lot about it. That's Chef Speedy Singh. सत श्री अकाल, वेलकम सर, आप जी आए। आज जैम सेशन ਦਾ ਨਾਮ ਅਸੀਂ ਮੁਰੱਬਾ ਸੈਸ਼ਨ ਰੱਖ ਦੇਣੇ ਫਿਰ। This is amazing. We're at Elan. He's doing a special pop-up menu here today for lunch. We have thali. हाँ, लंच ਵਿੱਚ ਅਸੀਂ ਥਾਲੀਆਂ ਰੱਖੀ ਹੈ ਤੇ ਆਲਾ ਕਾਰਟ ਮੈਨੂ ਡਿਨਰ ਆਲਾ ਕਾਰਟ ਡਿਨਰ ਹੈ। ਨਹੀਂ ਤਾਂ ਲੰਚ ਵਿੱਚ ਵੀ ਕੋਈ ਆਲਾ ਕਾਰਟ ਮੰਗੇਗਾ ਤੇ ਇਸ ਹਿਸਾਬ ਕੋਈ ਮਨਾ ਹੀ ਨਹੀਂ ਹੈ। ਬੇਸ ਸਾਡਾ ਲੰਚ ਵਿੱਚ ਥਾਲੀ ਦਾ ਸੀ ਕਿ ਕਈ ਗੈਸਟ ਆਉਂਦੇ ਨੇ ਕਿ ਉਹ ਕਹਿੰਦੇ ਨੇ ਕਿ ਸਾਨੂੰ ਹਰ ਚੀਜ਼ ਟੇਸਟ ਕਰਨੀ ਹੈ। ਹਰ ਚੀਜ਼ ਤੇ ਤੁਸੀਂ ਫਿਰ ਆਲਾ ਕਾਰਟ ਵਿੱਚ ਨਹੀਂ ਟੇਸਟ ਕਰ ਸਕਦੇ ਤੇ ਇਸ ਕਰਕੇ ਉਹ ਇੱਕ ਸਿਲੈਕਟਡ ਅਸੀਂ 2 ਥਾਲੀਆਂ ਰੱਖੀਆਂ ਨੇ ਤੇ सरसों का साग तो मां मखनी दाल तो वो तो है ही है दोनों थालियाँ तो एक पनीर की आइटम तो एक आलू की आइटम तो अपना छाछ रायता मिठा तो ब्रैड अनलिमिटेड ने नाल होममेड पिकल्स शलगम गोभी का खट्टा मिठा अचार भरवा मिर्चा डेले का अचार तो नॉन वेज 3 ऑप्शन ने मटन मीट चिकन मच्छी झींगा मसाला ये 2 चूज जो मर्जी तुसी आप पसंद अपनी मर्जी का तो ये भी ब्रैड जो मर्जी आप जी ब्रैड ਤੇ ਅਨਲਿਮਿਟਡ ਤੇ ਉਹ ਸਾਡਾ ਉਸ ਨਾਲ ਚਾਵਲ ਕਦੀ ਵੜੀਆਂ ਵਾਲੇ ਚੌਲ ਕਾਲੀ ਮਿਰਚ ਵਾਲਾ ਚੌਲ ਤੇ ਮਟਰਾਂ ਵਾਲੇ ਚੌਲ ਤੇ ਐਸੀ ਥਾਲੀ ਸਾਡੀ ਡੇਲੀ ਚੇਂਜ ਹੈ ਤੇ ਆਲਾ ਕਾਰਟ ਤੇ ਵੀ ਸਾਡਾ ਸਪੈਸ਼ਲ ਜਿਹੜਾ ਟਿਪੀਕਲ ਹੋਮਮੇਡ ਸਟਾਈਲ ਮੇਰਾ ਜਿਹੜਾ ਖਾਣਾ ਹੈ ਆਪ ਜੀ ਨੂੰ ਪਤਾ ਹੈ ਕਿ ਬਗੈਰ ਕਾਜੂ ਤੇ ਕਰੀਮ ਦਾ ਬਸ ਬੇਸਿਕਲੀ ਜਿਹੜੀ ਲੰਚ ਥਾਲੀ ਹੈ ਭੁੱਖੇ ਪੰਜਾਬੀਆਂ ਵਾਸਤੇ ਰੱਖੀ ਇਹਨਾਂ ਨੇ ਤੇ ਇੱਥੇ ਅਸੀਂ 21 ਤਾਰੀਖ ਤੋਂ ਲੈ ਕੇ 4 ਤਾਰੀਖ ਤੱਕ 21 ਜਨਵਰੀ ਤੋਂ 4 ਫਰਵਰੀ ਲੰਚ ਔਰ ਡਿਨਰ ਲੰਚ ਇਸ ਥਾਲੀ ਹੈ ਤੇ ਡਿਨਰ ਵਿੱਚ ਆਲਾ ਕਾਰਟ ਹੈ। ਬੇਸਿਕਲੀ ਢਿੱਡ ਭਰ ਜਾਏ ਨੀਤ ਨਾ ਭਰੇ ਤੇ ਖਾਣਾ ਹੀ ਉਹੀ ਹੈ। ਅੱਜ ਕੀ ਹੈ, ਅੱਜ ਪੇਟ ਭਰ ਜਾਂਦਾ ਹੈ ਮਿੰਟ ਦੇ ਵਿੱਚ ਔਰ ਇਹਦੇ ਬਾਅਦ ਖੱਟੇ ਡਕਾਰ ਤੇ ਫਲਾਣੇ ਕਿਉਂਕਿ ਜਿਹੜਾ ਸਾਡਾ ਖਾਣਾ ਹੈ ਉਹ ਬਿਲਕੁਲ ਨਾਨੀ ਔਰ ਦਾਦੀਆਂ ਵਾਲਾ ਖਾਣਾ ਹੈ ਜਿਹੜਾ ਮਿੱਠੀ ਆਂਚ ਵਿੱਚ ਭੁੰਨ ਕੇ ਬਣਾਉਂਦਾ ਸੀ। ਪਿਆਜ਼ ਗੰਡੇ ਲਸਣ ਅਦਰਕ ਤੇ ਟਮਾਟਰ ਅੱਜ ਇੰਡੀਅਨ ਖਾਣੇ ਨੂੰ ਇੰਨਾ ਅਸੀਂ ਹੈਵੀਨੈਸ ਵਿੱਚ ਲੈ ਆਏ ਹਾਂ। ਕਾਜੂ ਕਰੀਮ ਠੋਕ ਕੇ ਦਬਾ ਕੇ ਪਾ ਰਹੇ ਹਾਂ। ਇੰਡੀਅਨ ਖਾਣੇ ਪੰਜਾਬੀਆਂ ਖਾਣੇ ਦੇ ਘਿਓ ਸੀ ਕਿਉਂਕਿ ਉਹ ਵੀ ਇਸ ਕਰਕੇ ਕਿ ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਸੀ ਅੰਮ੍ਰਿਤਸਰ ਵਿੱਚ ਅਤੇ ਜਦੋਂ ਮਲਾਈ ਆਏਗੀ ਇਹਦਾ ਘਿਓ ਬਣਨਾ ਅਤੇ ਘਿਓ ਨੂੰ ਕੋਈ ਨਾ ਉਹ ਖਾਣੇ ਦੇ ਵਿੱਚ ਯੂਜ਼ ਕਰਦੇ ਸਾਂ ਅਸੀਂ। ਪਲੱਸ ਵੈਸੇ ਵੀ ਜਿਹੜਾ ਅੱਜ ਕੱਲ੍ਹ ਦਾ ਖਾਣਾ ਖਾ ਕੇ ਜਿਸ ਤੁਸੀਂ ਖੱਟੇ ਡਕਾਰ ਦੀ ਗੱਲ ਕੀਤੀ ਖੱਟੇ ਡਕਾਰ ਆਪ ਨੂੰ ਵੀ ਤੇ ਪ੍ਰੋਬਲਮ ਦਿੰਦੇ ਨੇ ਜਨਾਨੀ ਨੂੰ ਵੀ ਬੜੀ ਪ੍ਰੋਬਲਮ ਹੁੰਦੀ ਹੈ। ਬਿਲਕੁਲ ਬਿਲਕੁਲ ਕਿਉਂਕਿ ਆਪ ਜੀ ਗੈਸਟ੍ਰਿਕ ਹੋ ਜਾਂਦੀ ਹੈ। ਹੁਣ ਜਿਹੜਾ ਮਤਲਬ ਹਕੀਕਤ ਹੈ ਇਜ਼ ਇਟ ਟਰੂ ਪੰਜਾਬੀਆਂ ਦੇ ਘਰ ਕਦੀ ਵੀ ਨਾ ਤੁਸੀਂ ਦੇਖੋਗੇ ਸਭ ਕੁਝ ਮੁੱਕ ਜਾਏਗਾ ਗੈਸ ਕਦੀ ਮੁੱਕੇਗੀ ਕਿਉਂਕਿ ਜਿਹੜੇ ਸਿਲੰਡਰ ਮੁੱਕ ਜਾਂਦੇ ਨੇ ਛੋਲੇ ਖਾ ਲੈਂਦੇ ਨੇ ਮਤਲਬ ਔਰ ਜੋ ਸਾਡਾ ਖਾਣਾ ਹੈਗਾ ਤੇ ਉਹ ਸਾਨੂੰ ਵੱਡੀ ਗੱਲ ਹੈ ਕਿ ਤੁਹਾਡਾ ਪੇਟ ਭਰ ਜਾਏਗਾ ਨੀਂਦ ਨਹੀਂ ਭਰੇਗੀ। ਮੇਨ ਤੇ ਉਹੀ ਹੈ ਸਾਰਾ ਕੰਮ ਖਾਣਾ ਜਿਹੜਾ ਨਾ ਜਿਵੇਂ ਹੁਣ ਕਹਿੰਦੇ ਨਾ ਕਿ ਇਟ ਸ਼ੁਡ ਟੱਚ ਦ ਸੋਲ ਉਹ ਬੜੀ ਜਗ੍ਹਾ ਜਿਹੜਾ ਨਾ ਮਤਲਬ ਕਿਉਂਕਿ ਅੱਜ ਤੁਸੀਂ ਬਾਜ਼ਾਰ ਜਾ ਰਹੇ ਹੋ ਇੱਕੋ ਗ੍ਰੇਵੀ ਬਣਾ ਰੱਖੀ ਹੈ। ਅੱਜ 50 ਤਰ੍ਹਾਂ ਦੇ ਚਿਕਨ ਬਣਾਤੇ ਨੇ 50 ਤਰ੍ਹਾਂ ਦੇ ਪਨੀਰ ਬਣਾਤੇ ਨੇ। ਪਹਿਲੇ ਜ਼ਮਾਨੇ 'ਚ ਸਿੰਪਲ ਚਿਕਨ ਤਾਂ ਬਹੁਤ ਲੇਟ ਸ਼ੁਰੂ ਹੋਇਆ। ਪਹਿਲੇ ਤਾਂ ਮੀਟ ਹੀ ਚੱਲਦਾ ਸੀ। ਮੀਟ ਹੋ ਗਿਆ ਕੀਮਾ ਕਲੇਜੀ ਹੋ ਗਈ ਕਲੇਜੀ ਗੁਰਦੇ ਕਪੂਰੇ ਹੋ ਗਏ ਬ੍ਰੇਨ ਮਸਾਲਾ ਹੋ ਗਿਆ ਜਿਹਨੂੰ ਮਗਜ਼ ਕਹਿੰਦੇ ਨੇ ਦਿਮਾਗ ਅਤੇ ਖਰੋੜਿਆਂ ਦਾ ਸੂਪ ਅਤੇ ਅੱਜ 50 ਤਰ੍ਹਾਂ ਦੇ ਚਿਕਨ ਨਿਕਾਲਤੇ ਨੇ ਬੱਚਿਆਂ ਨੇ। ਨਹੀਂ ਤੇ ਸਿੰਪਲ ਪਨੀਰ ਵਿੱਚ ਵੀ 2-3 ਆਈਟਮਾਂ ਹੁੰਦੀਆਂ ਸੀ ਮਟਰ ਪਨੀਰ ਸਾਗ ਪਨੀਰ ਜਾਂ ਪਨੀਰ ਦੀ ਭੁਰਜੀ। ਅੱਜ ਦੇਖੋ ਤੇ ਲਬਾਬਦਾਰ ਪਨੀਰ ਕੜਾਈ ਪਨੀਰ ਤੇ ਪਤਾ ਨਹੀਂ ਕਿਹੜੇ ਕਿਹੜੇ ਪਨੀਰ। ਜਿਵੇਂ ਸਾਡੀ ਨਾਨੀ ਕਹਿੰਦੀ ਕਿ ਰੋਟੀ ਕੀ ਖਾਣੀ ਕਹਿੰਦੇ ਕੀ ਬਣਿਆ ਕਹਿੰਦੇ ਗੋਭੀ ਆਲੂ ਕਹਿੰਦੇ ਅੱਛਾ ਕੱਲ ਕੀ ਬਣਾਓਗੇ ਕਹਿੰਦੇ ਆਲੂ ਗੋਭੀ ਮਤਲਬ ਕਿ ਕੰਨ ਐਵੇਂ ਨਹੀਂ ਫੜਿਆ ਤੇ ਕੰਨ ਐਵੇਂ ਫੜਿਆ ਗੱਲ ਤੇ ਉਹੀ ਹੈ। ਸੋ ਜਸਟ ਵਾਸ ਆਈ ਵਾਸ ਚੈਕਿੰਗ ਵਿਦ ਸ਼ੈਫ ਸਾਹਿਬ ਚੀਅਰਸ ਪਲੀਜ਼ ਸਮਰਤ ਕਰੋ ਤੁਸੀਂ ਅਸਲੀ ਨਸ਼ੇ ਵਾਲੀ ਆਈਟਮ ਨਹੀਂ ਜੀਰੇ ਵਾਲੀ ਨਸ਼ਾ ਨਹੀਂ ਕਰੇਗੀ ਮਿੱਠੀ ਜ਼ਰੂਰ ਸਵੀਟ ਹਾਂ ਉਹਨਾਂ ਨੂੰ ਥੋੜੀ ਪਤਾ ਹੈ। But I was checking with chef that where he started from, and it's a fabulous piece of history that sort of there's such a beautiful lineage that he comes from. ਕਿੱਥੋਂ ਸ਼ੁਰੂ ਕੀਤਾ ਮਤਲਬ ਉਹ ਸਾਰਾ ਜੀ ਮੈਨੂੰ ਵਿਰਾਸਤ ਹੀ ਮਿਲਿਆ ਜੀ। ਮੇਰੇ ਫਾਦਰ ਸਾਹਿਬ ਮੈਨੂੰ ਵਿਰਾਸਤ ਹੀ ਦੇ ਗਏ ਨੇ। ਜਦੋਂ ਬਟਵਾਰਾ ਹੋਇਆ ਤੇ ਫਾਦਰ ਸਾਹਿਬ ਦਿੱਲੀ ਆ ਗਏ। ਖਾਨਦਾਨ ਸਾਡਾ ਸਾਰਾ ਅੰਮ੍ਰਿਤਸਰ ਹੈ ਨਾਨਕੇ ਦਾਦਕੇ। ਫਾਦਰ ਸਾਹਿਬ ਨੇ ਦਿੱਲੀ ਆ ਕੇ ਕਾਫੀ ਸਟਰਗਲ ਕੀਤਾ ਉਸ ਜ਼ਮਾਨੇ ਕੋਈ ਸਾਰਾ ਕੁਝ ਤੇ ਪਾਕਿਸਤਾਨ ਲਾਹੌਰ ਰਾਵਲਪਿੰਡੀ ਛੱਡ ਆਏ। ਇੱਥੇ ਆ ਕੇ ਉਹਨਾਂ ਨੇ ਪਟਰੀਆਂ ਲਾਈਆਂ ਰੁਮਾਲ ਵਿੱਚ। ਉਸ ਵਕਤ ਦਿੱਲੀ ਵੀ ਬੜੀ ਛੋਟੇ ਲੈਵਲ ਦੇ ਉੱਤੇ ਸੀ ਛੋਟੀ ਜਿਹੀ ਦਿੱਲੀ ਸੀ ਅਤੇ ਦਿੱਲੀ ਇੰਨੀ ਵੱਡੀ ਫੈਲ ਗਈ ਹੈ
ਤੇ ਉਸ ਵਕਤ ਫਿਰ ਉਹਨਾਂ ਨੇ 1950 ਦੇ ਵਿੱਚ ਰੇਹੜੀ ਤੋਂ ਸ਼ੁਰੂ ਕੀਤਾ। ਆਪ ਜਿੱਦਾਂ ਲਾਲ ਕਿਲੇ ਉੱਤੇ ਬਣਾਉਂਦੇ ਸਨ ਤੇ ਆਸਫ ਅਲੀ ਰੋਡ ਦੇ ਉੱਤੇ ਆ ਕੇ ਰੇਹੜੀ ਦੇ ਉੱਤੇ ਵੇਚਦੇ ਸਨ ਖਾਣਾ। ਉਹ ਆਪਣੇ ਹੱਥੀਂ ਬਣਾਉਂਦੇ ਸਨ ਤੇ ਅਸੀਂ ਤੇ ਉਹ ਨਜ਼ਾਰਾ ਨਹੀਂ ਦੇਖਿਆ ਕਿਉਂਕਿ ਸਾਡਾ ਜਨਮ ਬਹੁਤ ਲੇਟ ਹੋਇਆ। ਤੇ ਉਹਦੇ ਬਾਅਦ ਸੁਣਿਆ ਜ਼ਰੂਰ ਕਿ ਫਾਦਰ ਸਾਹਿਬ ਸਾਡੇ ਕਹਿੰਦੇ ਨੇ ਕਿ ਲੋਕ ਕਹਿੰਦੇ ਸਨ ਕਿ ਉਹ ਗਿਆਨੀ ਜੀ ਆ ਰਹੇ ਨੇ। ਉਹ ਆਂਦੇ ਬਾਅਦ 'ਚ ਅਸੀਂ ਤੇ 100 ਲੋਕ ਪਹਿਲੇ ਲਾਈਨ ਹੀ ਲਾ ਕੇ ਖੜੇ ਹੁੰਦੇ ਸੀ ਕਿ ਅਸੀਂ ਉਹ ਸ਼ਕਲ ਦੇਖ ਕੇ ਖਾਣਾ ਦਿੰਦੇ ਸਨ ਉਸ ਜ਼ਮਾਨੇ ਦੇ ਵਿੱਚ। ਨਹੀਂ ਤੇ ਅੱਜ ਬੱਚਿਆਂ ਨੂੰ ਉਹ ਵੀ ਨਹੀਂ ਪਤਾ ਕਿ ਮੀਟ ਦੀ ਕਟਿੰਗ ਕੀ ਹੈ। ਨਹੀਂ ਤੇ ਪਹਿਲੇ ਜ਼ਮਾਨੇ 'ਚ ਚਾਂਪ, ਪੁੱਟ, ਸੀਨਾ ਜਿਹੜੇ ਖਾਣੇ ਦੀਆਂ ਵੈਰਾਈਟੀ, ਕਿਉਂਕਿ ਚਿਕਨ ਤੇ ਬਹੁਤ ਲੇਟ ਸ਼ੁਰੂ ਹੋਇਆ। ਮੀਟ ਉਹਦੇ ਬਾਅਦ ਮੰਗਲਵਾਰ ਖੀਰ, ਕੜੀ, ਸਰਸੋਂ ਸੀਜ਼ਨ ਦੇ ਸਰਸੋਂ ਦਾ ਸਾਗ, ਭਰਵਾਂ ਕਰੇਲੇ, ਜਿਹੜਾ ਅੱਜ ਸਾਡੇ ਜਨਰੇਸ਼ਨ ਨੂੰ ਪਤਾ ਹੀ ਨਹੀਂ ਕਿ ਖਾਣਾ ਹੈ ਕੀ। ਬਸ ਇਹਨਾਂ ਦਿਮਾਗ 'ਚ ਹੋਈ ਹੈ ਕਿ ਦਾਲ ਮੱਖਣੀ ਤੇ ਬਟਰ ਚਿਕਨ ਤੇ ਤੰਦੂਰੀ ਪਨੀਰ ਮੱਖਣੀ, ਕਿਉਂਕਿ ਟਿਪੀਕਲ ਚੀਜ਼ਾਂ ਨਹੀਂ। ਮੈਂ ਜਿਹੜਾ ਕਿ ਇਹਦੇ ਬਾਅਦ ਮਾਈ ਫਾਦਰ ਅਸੀਂ ਹੋਏ ਵੱਡੇ ਤੇ ਫਾਦਰ ਦੀ ਨਜ਼ਰ ਚਲੀ ਗਈ, ਉਹਨਾਂ ਦੀ ਅੱਖ ਨਿਕਲ ਗਈ ਤੇ ਇੱਕ ਅੱਖ ਜੋ ਰੋਸ਼ਨੀ ਚਲੀ ਗਈ ਤੇ ਉਹ ਸਮੈਲ ਕਰਕੇ ਦੱਸਦੇ ਸੀ ਕਿ ਖਾਣਾ ਕੈਸਾ ਬਣੇਗਾ। ਵਾਹ, ਇਹ ਮੈਨੂੰ ਐਵੇਂ ਲੱਗ ਰਿਹਾ ਸ਼ਾਹ ਸਾਹਿਬ ਕਿ ਜਿਵੇਂ ਦਾੜੀ ਮੁੱਛ ਲਾ ਕੇ ਨਾ ਮੇਰੀ ਮੰਮੀ ਗੱਲ ਕਰਦੀ, ਕਿਉਂਕਿ ਇਹ ਜਿਹੜਾ ਖਾਣਾ ਹੈ ਨਾ, ਦਿਸ ਇਜ਼ ਦ ਟਰੂਐਸਟ ਐਸੈਂਸ ਆਫ ਫੂਡ ਕਮਸ ਫਰਮ ਦੈਟ ਵਾਟ ਹੀ ਸੇਇੰਗ, ਆਲ ਦ ਡਿਸ਼ਿਜ਼ ਦੈਟ ਹੀ ਇਜ਼ ਟਾਕਿੰਗ ਅਬਾਊਟ, ਲਾਈਕ ਆਈ ਥਿੰਕ ਇਟਸ ਅਨਹਰਡ ਆਫ in today's menus, like and it's going out of style because it is maybe too rustic or too home style, ਬਿਲਕੁਲ। ਪਰ ਉਹ ਰਹਿ ਗਿਆ। ਬਟ ਤੁਸੀਂ ਗੱਲ ਕੀਤੀ ਮਸਾਲਿਆਂ ਦੀ ਸਪੈਸ਼ਲ, ਹਾਂਜੀ, ਉਹ ਵੀ ਫਾਦਰ ਸਾਹਿਬ ਮਸਾਲੇ ਉਹੀ ਹੋਏਗੇ ਨੇ। ਗਰਮ ਮਸਾਲਾ ਸਾਰਾ ਉਹ ਛੋਟੀ ਇਲਾਚੀ, ਮੋਟੀ ਇਲਾਚੀ, ਮਗਰ ਇੱਕ ਬੈਲੈਂਸ ਬਣਾਇਆ ਹੈ ਇਹਨਾਂ ਦਾ। ਬਸ ਮੈਂ ਜਿੱਥੇ ਵੀ ਜਾਣਾ ਮੈਂ ਆਪਣੇ ਸਪਾਈਸਿਸ ਲੈ ਕੇ ਜਾਣਾ, ਇਹਦੇ ਨੂਨ ਨਹੀਂ ਪਾਇਆ ਹੋਇਆ ਤੇ ਉਹ ਮੇਰੇ ਹਰ ਖਾਣੇ 'ਚ, ਮਗਰ ਹਰ ਖਾਣੇ ਦਾ ਫਲੇਵਰ ਅਲੱਗ ਆਏਗਾ। ਉਹ ਨਹੀਂ ਕਿ ਉਹੀ ਮਸਾਲੇ ਦਾ ਤੁਹਾਨੂੰ ਟੇਸਟ ਆ ਰਿਹਾ। ਆਪਣੇ ਘਰ ਮੰਗਾ ਕੇ ਧੁੱਪੇ ਸੁਕਾ ਕੇ ਕੁੱਟ ਕੇ ਬਣਾਏ ਹੋਏ ਮਸਾਲੇ ਨੇ, ਉਹ ਵੀ ਖਤਮ ਹੋ ਗਿਆ। ਜਿਹੜਾ ਸਾਰਾ ਕੁਝ ਪੈਕੇਟ ਤੋਂ ਆਉਂਦਾ ਹੈ ਤੇ ਮਤਲਬ ਨਹੀਂ, ਮੈਂ ਆਪਣੇ ਹੋਲ ਮਸਾਲੇ ਖੁਦ ਮੰਗਾਨਾ, ਇਹਨਾਂ ਨੂੰ ਧੁੱਪੇ ਸੁਕਾਨਾ, ਫਿਰ ਆਪ ਪੀਸਣਾ ਵਾ ਤੇ ਜੋ ਮੈਨੂੰ ਲੋਕਲ ਮਾਰਕੀਟ ਵਿੱਚ ਨਹੀਂ ਵੇਚਦਾ, ਜਿੱਥੇ ਮੈਂ ਸਿਖਾਣਾ ਵਾ ਉਹ ਮੈਨੂੰ ਕਹਿੰਦੇ ਨੇ ਕਿ ਸੂਰੀ ਜੀ ਅਸੀਂ ਤੁਹਾਡਾ ਖਾਣਾ ਰੱਖਣਾ ਚਾਹੁੰਦੇ ਹਾਂ, ਜਿੱਥੇ ਤੁਹਾਡਾ ਮੈਨੂ ਚੱਲ ਰਿਹਾ ਉੱਥੇ ਸਿਖਾਣਾ ਵਾ। ਮੇਰੇ ਪਹਿਲੇ ਦੋਸਤ ਦੁਬਈ ਮੇਰਾ ਮੈਨੂ ਚੱਲ ਰਿਹਾ। ਆਈ ਐਮ ਫ੍ਰੀਲਾਂਸਰ, ਮਸਾਲਾ ਮੇਰੇ ਕੰਨ 'ਚ ਲੱਭਦਾ ਪਿਆ ਬੰਦਾ ਤੇ ਮੈਂ ਫ੍ਰੀਲਾਂਸਿੰਗ ਆ। ਮੇਰਾ ਸ਼ੌਕ ਹੈ ਕਿ ਮੈਂ ਇਸ ਖੁਸ਼ਬੂ ਨੂੰ ਜਿੰਨੇ ਤੋਂ ਜ਼ਿਆਦਾ ਜਿੰਨਾ ਮੈਂ ਫੈਲਾ ਸਕਾਂ ਔਰ ਆਉਣ ਵਾਲੀ ਜਨਰੇਸ਼ਨ ਨੂੰ ਦੱਸਾਂ ਕਿ ਖਾਣਾ ਕੀ ਹੈਗਾ। ਐਗਜ਼ੈਕਟ, I think People must, so I suggest all the Delhi people should come here at the Lodi at Elan, because he's going to be busy till the whole of 2019, and from here he goes to Bangalore, and from Bangalore he goes to the US, so he's chock-a-block. I highly recommend that you come and try his food. Another 10 days or so. Don't miss this. hearing about your food from everybody else has always wanted me to sort of have that opportunity to come here and try it. And ਦੂਜਾ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਹੁਣ ਮੈਨੂੰ ਲੱਗ ਰਿਹਾ ਕਿ ਮਤਲਬ ਥੈਂਕ ਯੂ ਪਾਪ, I have to. ਆਪ ਜੀ ਆਏ ਟਾਈਮ ਕੱਢ ਕੇ ਆਪਣਾ ਕੀਮਤੀ। It's like 998 plus, and it's a steal deal. Thank you so much. मतलब it's really amazing because had this not been at this value, Jazeed would have never offered to pay for us ਕਿ ਨਹੀਂ ਜਿਸ ਅਸੀਂ ਜੋ ਥਾਲੀ ਦਾ ਰੇਟ ਕਿਹਾ ਉਹਨੇ ਦੀ ਇੱਕ ਆਈਟਮ ਅੱਜ ਕੱਲ੍ਹ ਰੋਡ ਸਾਈਡ 'ਤੇ ਮਿਲ ਰਹੀ ਹੈ। ਐਗਜ਼ੈਕਟਲੀ, ਉਹਦੇ ਦੇ ਵਿੱਚ ਤੁਸੀਂ ਥਾਲੀ ਦੇ ਵਿੱਚ ਅਨਲਿਮਿਟਿਡ, ਥਾਲੀ ਦੇ ਵਿੱਚ ਕੁਝ ਵੀ ਕਰੀਜ਼ ਦੁਬਾਰਾ ਅਗੇਨ ਕੋਈ ਵੀ ਬ੍ਰੈਡ ਜਿੰਨੀ ਵਾਰੀ ਮਰਜ਼ੀ ਲੈ ਸਕਦੇ ਹੋ, ਮਿੱਸੀ ਰੋਟੀ, ਮੱਕੇ ਦੀ ਰੋਟੀ। ਇਹ ਗੱਲ ਤਾਂ ਬਿਲਕੁਲ ਠੀਕ ਹੈ। ਬਾਕੀ ਇੰਨਾ ਪਾਣੀ ਮੇਰੇ ਮੂੰਹ 'ਚ ਨਾ ਸਿਰਫ ਸ਼ਰਾਬ ਦੇ ਕੇ ਆਇਆ ਸੀ ਅੱਜ ਤੋਂ ਪਹਿਲਾਂ। सिंपल प्याज टमाटर, कोई काजू नहीं है, कोई क्रीम नहीं है, कोई स्टोक वाटर नहीं है। It's brilliant. Wow, yeah. I could just eat this and through the day, like I could just eat this. Wow. चलो ले लो यार। एक बोलना थोड़ा मटर पनीर भी लाना, मटर पनीर। Wow. What is this now? साग मीट, मेथी आलू, माँ राजमा की मखनी दाल, कुकर तरी वाला होममेड स्टाइल, काली मिर्च वाले चौल। एक बोल में ना थोड़ा मटर पनीर लेके आना प्लीज। ऐसा खा के देखो, बड़ा स्वाद है। थैंक यू सो मच। ਤੁਸੀਂ ਆਏ, ਤੁਹਾਨੂੰ ਅੱਛਾ ਲੱਗਦਾ ਬਸ।
मेथी आलू हेलो वाह यार ਉਹ ਮਿੱਸੀ ਉਹ ਮੱਕੇ ਦੀ ਰੋਟੀ मक्की ਹਾਂ ਮੱਕੇ ਦੀ ਰੋਟੀ ਤਵੇ ਤੇ ਬਣਵਾਈ ਹੈ ਉਹ ਆਪਣਾ ਕੁਲਚਾ ਭਰਵਾਂ ਥੋੜਾ ਆਲੂ ਵਾਲਾ ਗੋਭੀ ਵਾਲਾ amazing. Yeah, I took a dip into the dal and I'm like, wait, that needs to wait for like 2-3 minutes. ਸਿੰਪਲ ਚਿਕਨ ਕਰੀ ਹੋਮਮੇਡ ਸਟਾਈਲ ਬਣਾਈ ਹੈ ਟਮਾਟਰ ਪਿਆਜ਼ ਦੀ ਗ੍ਰੇਵੀ वो रस आंदा है ताई आंदा है मतलब सिक्खे हुआ काम मुश्किल है. ਵਗਾਰ ਕੱਢਣਾ ਤੁਸੀਂ ਘਰ ਹੀ ਲੇਡੀ ਕਈ ਵਾਰੀ ਹੁੰਦਾ ਹੈ ਜਨਾਨੀ ਦਾ ਮੂਡ ਖਰਾਬ ਹੈ ਦਾਲ ਪਾਣੀ ਵਾਲਾ ਹੁੰਦਾ ਦਾਲ ਵਾਲਾ ਹੁੰਦੀ ਔਰ ਮੂਡ ਅੱਛਾ ਹੈ ਤੇ ਦਾਲ ਹੈ ਘੁਲ ਜਾਂਦੀ ਮਲਾਈ ਵਕਣਗੇ ਤੁਸੀਂ ਨੂਨ ਨਾਲ ਵੀ ਖਾ ਸਕਦੇ ਹੋ ਉਸ ਦਾਲ ਨੂੰ ਫੂਡ ਇਜ਼ ਓਨਲੀ ਲਵ कहते हैं फूड सिर्फ हाँ मटर पनीर टेस्ट करो जी सिंपल This is true to the core Amritsari household food. You know, it's like that. हाँ मैं गैस ਨੂੰ ਉਹੀ ਕਹਿਣਾ ਮੈਂ ਜ਼ਿਆਦਾ ਮਸਾਲਾ ਪਾਵਾਂਗਾ ਤੇ ਤੁਹਾਨੂੰ ਤੇ ਥੋੜ੍ਹਾ ਖਾਣੇ ਜਿਹਾ- ਦਾ ਫਲੇਵਰ ਨਹੀਂ ਕੋੜਾ ਨਹੀਂ ਬੇ ਤੁਹਾਨੂੰ सिर्फ मसाले का ਖਾਣੇ ਦਾ flavor ਅਰੋਮਾ है. ਨਹੀਂ पेट भर गया पर वही वाली बात है हाथ नहीं रुक रहा मतलब you know it's like that कि constantly going back for it. ਤੇ ਇੱਕ ਮੈਨੂ 'ਚ ਇੱਕ ਮੰਜੀ ਵੀ ਪਾ ਦਿਓ ਉਹ क्या ਉਹ ਪਾ ਦਿਓ ਮੰਜੀ ਜੋ ਵੀ ਮਤਲਬ ਮੈਂਡੇਟਰੀ ਹੈਗਾ ਹੈ 15 ਮਿੰਟ ਦਾ ਮੰਜੀ ਸੈਸ਼ਨ ਆਊਟ ਦੈਟ ਉਹ ਕੇਸਰ ਖੀਰ ਅਸੀਂ ਠੰਡੀ ਰੱਖੀ ਆਲਾ ਕਾਟੀ ਇਸ ਦੇ ਪੰਜੀਰੀ ਇਸ ਦੇ ਰੂਮ ਟੈਂਪਰੇਚਰ ਇਹ ਆਲਾ ਕਾਟੀ ਚ ਰੱਖੀ ਹੋਈ ਹੈ ਨਾ ਤੇ ਤੁਹਾਨੂੰ ਟੇਸਟਿੰਗ ਵਾਸਤੇ ਤੁਹਾਡੇ ਵਾਸਤੇ ਮੰਗਾਈ ਨਾ ਚਾਈ ਚੌਲ ਖੀਰ ਇੱਕ ਟਰਾਈ ਇਹ ਬੰਦਾ ਵੈਸੇ ਹੀ ਮਿੱਠੇ ਦਾ ਮੁਰੀਦ ਹੈ ਹੀ ਇਜ਼ ਹੈਪੀ ਟੂ ਲੈਟ ਗੋ ਆਫ ਦ ਮੀਲ ਰੋਟੀ ਛੱਡ ਦੇਣਗੇ ਮੈਨੂੰ ਸਮਝ ਨਹੀਂ ਆ ਰਹੀ ਕਿ ਮਤਲਬ ਦਿਸ ਇਜ਼ ਫੂਡ ਫॉर ਫੂਡ ਕੋਮਾ ਬੇਸਿਕਲੀ ਦੇਖੋ ਮੇਰਾ ਅੱਖਾਂ ਦੀ ਭੁੱਖ ਨਹੀਂ ਖਤਮ ਹੋ ਰਹੀ that's the ਨਾ ਉਹੀਓ ਚਾਹੀਦਾ ਬ੍ਰਦਰ ਅੱਖਾਂ ਦੀ ਭੁੱਖ ਨਹੀਂ ਖਤਮ ਹੋ ਰਹੀ I mean you know it's my stomach has been full for the last 8 minutes but I'm कुछ ना कुछ मतलब एक वेला ठूंगा वन मोर स्पून वो एक और वाह